ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅੰਮ੍ਰਿਤਸਰ ਜ਼ਿਲ੍ਹੇ 'ਚੋਂ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਜਿਹੜੇ ਆ ਉਹ ਕਿਰਤੀ ਕਿਸਾਨ ਯੂਨੀਅਨ ਅਤੇ ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਦੂਜੀਆਂ ਜਥੇਬੰਦੀਆਂ ਦੀ ਅਗਵਾਈ 'ਚ ਦਿੱਲੀ ਨੂੰ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੋਂ ਜਾਣ ਲਈ ਤਿਆਰ ਖੜੀਆਂ ਨੇ। ਔਰ ਕੱਲ੍ਹ ਨੂੰ ਜਿਹੜੀ ਦਿੱਲੀ 'ਚ ਰੈਲੀ ਹੋਣੀ ਆ ਉਹਦੇ 'ਚੋਂ ਪੰਜਾਬ 'ਚੋਂ ਘੱਟੋ ਘੱਟ 50,000 ਕਿਸਾਨ ਮਜ਼ਦੂਰ ਅਤੇ ਹੋਰ ਛੋਟੇ ਕਾਰੋਬਾਰੀ ਅਤੇ ਲਹਿਰ ਦੇ ਹਮਦਰਦ ਲੋਕ ਜਿਹੜੇ ਆ ਉਹ ਉੱਥੇ ਜਿਹੜੇ ਸ਼ਮੂਲੀਅਤ ਕਰਨਗੇ। ਲੱਖਾਂ ਦੀ ਰੈਲੀ ਕੱਲ੍ਹ ਨੂੰ ਜਿਹੜੀ ਆ ਉਹ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਹੋਊਗੀ। ਔਰ ਇਸ ਰੈਲੀ ਨੂੰ ਸਰਕਾਰ ਦਾ ਜਿਹੜਾ ਸਰਕਾਰ ਨੇ ਇਹ ਤਹੱਈਆ ਕੀਤਾ ਸੀਗਾ ਵੀ ਦਿੱਲੀ 'ਚ ਕਿਸਾਨਾਂ ਨੂੰ ਵੜਨ ਨਹੀਂ ਦੇਣਾ। ਇਹ ਰੈਲੀ ਦੀ ਹਲਚਲ ਵੇਖ ਕੇ, ਕਿਸਾਨਾਂ ਦੀ ਤਿਆਰੀ ਵੇਖ ਕੇ ਸਰਕਾਰ ਜਿਹੜੀ ਆ ਉਹਨੇ ਸਾਡੀ ਲੀਡਰਸ਼ਿਪ ਨੂੰ ਸੱਦ ਕੇ ਗੱਲਬਾਤ ਕਰਕੇ ਅਤੇ ਮਨਜ਼ੂਰੀ ਦਿੱਤੀ ਆ। ਇਹ ਮਨਜ਼ੂਰੀ ਸੰਯੁਕਤ ਕਿਸਾਨ ਮੋਰਚੇ ਦੀ ਸ਼ਕਤੀ ਦੇ ਅੱਗੇ ਸਰਕਾਰ ਝੁਕੀ ਆ, ਨਹੀਂ ਤਾਂ ਜੇ ਸਰਕਾਰ ਰੋਕਦੀ ਤਾਂ ਸਾਰੇ ਦੇਸ਼ 'ਚ ਵੱਡੇ ਮੋਰਚੇ ਜਿਹੜੇ ਸਰਕਾਰ ਨੂੰ ਇਸ ਗੱਲ ਦੀ ਸੂਚਨਾ ਸੀ ਵੀ ਲੱਗਣਗੇ। ਸੋ ਇੱਕ ਦਿਨ ਦੀ ਰੈਲੀ ਕਰਕੇ ਸੰਯੁਕਤ ਕਿਸਾਨ ਮੋਰਚਾ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸੰਯੁਕਤ ਕਿਸਾਨ ਮੋਰਚਾ ਦੇ ਆਪਾਂ ਜੇ ਇਕੱਠੇ ਹੋ ਕੇ ਲੜੀਏ ਤਾਂ ਦੇਸ਼ ਦੀ ਸਰਕਾਰ ਸਾਨੂੰ ਦਿੱਲੀ ਜਾਣ ਤੋਂ ਰੋਕ ਨਹੀਂ ਸਕਦੀ। ਅਤੇ ਇਕੱਠੇ ਹੋ ਕੇ ਆਪਾਂ ਆਪਣੀਆਂ ਮੰਗਾਂ ਜਿਹੜੀਆਂ ਨੇ, MSP ਦਾ ਗਰੰਟੀ ਕਾਨੂੰਨ ਵੀ ਬਣੂਗਾ ਔਰ ਕਰਜ਼ਾ ਜਿਹੜਾ ਉਹ ਵੀ ਰੱਦ ਹੋਊਗਾ ਔਰ ਮਜ਼ਦੂਰਾਂ ਦੇ ਜਿਹੜੇ 4 ਕਰੋੜ ਬਣਾ ਦਿੱਤੇ ਆ ਜਿਨ੍ਹਾਂ 'ਚ ਉਹਨਾਂ ਦੀ ਦਿਹਾੜੀ 12 ਘੰਟੇ ਦੀ ਕਰਤੀ ਆ ਔਰ ਉਹਨਾਂ ਨੂੰ ਯੂਨੀਅਨ ਬਣਾਉਣ ਦਾ ਅਧਿਕਾਰ ਉਹਨਾਂ ਦਾ ਖਤਮ ਕਰ ਦਿੱਤਾ, ਇਹ ਸਾਰਾ ਕੁਝ ਰੱਦ ਕਰਾਊਗਾ। ਲੋਕਾਂ ਦਾ ਸਾਂਝਾ ਸੰਘਰਸ਼ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਛੱਡ ਕੇ ਟ੍ਰੇਨਾਂ ਦਾ ਰੁਖ ਕਿਉਂ ਕੀਤਾ ਕਿਸਾਨਾਂ ਨੇ, ਕੀ ਕਾਰਨ? ਦੇਖੋ ਜਿਹੜਾ ਸਾਡਾ 2020 ਦਾ ਅੰਦੋਲਨ ਸੀ ਉਹ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਇੱਕ ਇਤਿਹਾਸਕ ਅੰਦੋਲਨ ਜਿਹੜਾ ਉਹ ਹੋਇਆ, ਉਹ ਪਹਿਲੀ ਵਾਰ ਇਤਿਹਾਸਕ ਅੰਦੋਲਨ ਹੋਇਆ ਔਰ ਉਸ ਅੰਦੋਲਨ 'ਚ ਸਾਡਾ ਇੱਕ ਟੈਕਟਸ ਜਿਹੜਾ ਦਿੱਲੀ ਜਾਣ ਦਾ ਸੱਦਾ ਦੇ ਕੇ ਬਾਰਡਰਾਂ 'ਤੇ ਬਹਿਣ ਦਾ ਜਾਂ ਜਿੱਥੇ ਵੀ ਸਰਕਾਰ ਰੋਕੇ ਉਹ ਟੈਕਸਟਸ ਸਾਡਾ ਕੰਮ ਆ ਗਿਆ ਉਸ ਵੇਲੇ ਅਤੇ ਅਸੀਂ ਦਿੱਲੀ ਦੇ ਬਾਰਡਰਾਂ ਤੱਕ ਪਹੁੰਚ ਗਏ। ਹਰ ਵਾਰੀ ਇਹੋ ਇਸੇ ਤਰ੍ਹਾਂ ਦਾ ਅੰਦੋਲਨ ਹੋਊਗਾ, ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਅੰਦੋਲਨ ਦੀਆਂ ਫਾਰਮਾਂ ਬਦਲਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਪਿਛਲਾ ਅੰਦੋਲਨ ਕਿਸੇ ਹੋਰ ਢੰਗ ਨਾਲ ਹੋਇਆ, ਅਗਲਾ ਅੰਦੋਲਨ MSP ਦੇ ਗਰੰਟੀ ਕਾਨੂੰਨ ਵਾਲਾ ਕਿਸੇ ਹੋਰ ਢੰਗ ਨਾਲ ਆਊਗਾ। ਸੋ ਇੱਕੋ ਹੀ ਤਰ੍ਹਾਂ ਅੰਦੋਲਨ ਕਰਨ ਦੀ ਕੋਸ਼ਿਸ਼ ਕਰਦੇ ਰਹਿਣਾ, ਉਹੋ ਹੀ ਪੈਟਰਨ ਦੁਹਰਾਉਣਾ, ਕਿਉਂਕਿ ਸਰਕਾਰ ਵੀ ਉਹ ਪੈਟਰਨ ਨੂੰ ਵੇਖ ਚੁੱਕੀ ਸੀ ਸਾਡੇ ਨੂੰ ਵੀ ਉਸ ਪੈਟਰਨ ਨੇ ਅੰਦੋਲਨ ਦੇ ਨੇ ਕਿੱਡੀ ਮੁਸ਼ਕਲ ਜਿਹੜੀ ਉਹਨਾਂ ਹੱਥੇ ਖੜੀ ਕੀਤੀ, ਇਸ ਕਰਕੇ ਉਹ ਪੈਟਰਨ ਦੁਬਾਰਾ ਨਹੀਂ ਸਰਕਾਰ ਬਣ ਦੇਣਾ ਚਾਹੁੰਦੀ। ਅਤੇ ਸਾਡੇ ਕੋਲ ਘੋਲ ਲੜਨ ਦੇ ਹੋਰ ਬੜੇ ਫਾਰਮ ਨੇ, ਕਿਸਾਨ ਜੇਲ੍ਹ ਭਰੋਂ ਅੰਦੋਲਨ ਸ਼ੁਰੂ ਕਰ ਸਕਦੇ ਆ, ਕਿਸਾਨ ਪੈਦਲ ਯਾਤਰਾ ਸ਼ੁਰੂ ਕਰ ਸਕਦੇ ਆ। ਜੇ ਸਾਨੂੰ ਬੱਸਾਂ ਰੇਲਾਂ ਰਾਹੀਂ ਜਾਣ ਦਾ ਸਾਡਾ ਅਧਿਕਾਰ ਆ ਤਾਂ ਅਸੀਂ ਉਹਦੇ ਰਾਹੀਂ ਜਾ ਕੇ ਦਿੱਲੀ 'ਚ ਅੰਦੋਲਨ ਕਰ ਸਕਦੇ ਹਾਂ। ਜ਼ਰੂਰੀ ਥੋੜ੍ਹਾ ਵੀ ਟਰੈਕਟਰ ਟਰਾਲੀਆਂ ਰਾਹੀਂ ਹੀ ਅੰਦੋਲਨ ਕੀਤਾ ਜਾ ਸਕਦਾ। ਟਿਕਟਾਂ ਦਿੱਤੀਆਂ ਜਾ ਰਹੀਆਂ ਕਿ ਬਿਨਾਂ ਟਿਕਟ ਤੋਂ ਕਿਸਾਨ ਨੇ ਦਿੱਲੀ ਪਹੁੰਚ? ਨਹੀਂ ਨਹੀਂ, ਅੰਦੋਲਨ ਜਿਹੜੇ ਆ ਉਹ ਟਿਕਟਾਂ ਲੈ ਕੇ ਬੁਕਿੰਗ ਕਰਾ ਕੇ ਅੰਦੋਲਨ ਨਹੀਂ ਹੁੰਦੇ। ਅੰਦੋਲਨ ਲੋਕਾਂ ਦਾ ਹੜ ਹੁੰਦਾ, ਉਹ ਇਹਨਾਂ ਫਾਰਮੈਲਿਟੀਆਂ ਜਿਹੜਾ ਉਹ ਨਹੀਂ ਪੈਂਦਾ।